तनख्वाह आ गई है आज, तो यार मैंने बहुत सपोर्ट करो, मेरी दूसरी तनख्वाह भी आ जाए, ठीक है क्या ना? चार A few moments later. बिस्मिल्लाहिर्रहमानिर्रहीम, अस्सलाम वालेकुम जी मेरी प्यारी YouTube फैमिली, उम्मीद कर दिया कि तुम खैरियत नाल होगे। तो तुम देख रहे हो मेरा YouTube चैनल आमना शहजादी, मैं दुआ बात जिते रहो, सदा से रहो, वास्ते रहो, शाद रहो ते बाद रहो। अगर किसी तरह की परेशानियां अल्लाह ताला दे हबीब दे सदके दूर होए, अल्लाह मैं कुल कायनात दे कारोबार च बरकत पाए, हमने अल्लाह मैं सारे दे दिली मुरादा पूरियां करे, आमीन सुमा आमीन। तो जेड़े मेरे प्यारे बहन भाई मेरे चैनल पे न्यू ने, अगर मैं चैनल सब्सक्राइब नहीं किया, जल्दी जल्दी जाओ चैनल सब्सक्राइब कर दो और बेल लाइक से बटन दबाना ना भूलियो, ताकि हर नई वीडियो आसानी नाल मेरे प्यारे बहन भाइयों तक पहुंच सके। ते आज वा माशाल्लाह दूसरा जुमा। हाँ जी गाइस, ते मेरे वालू आर यूट्यूब फैमिली नु जुमा मुबारक, ठीक हो गया ते अल्लाह मैं अपन जुमा पढ़े फी कता फरमाए, ते रमजान च पांच वक्त नमाजी बना दे। चलो जी हुन ना अपना अपन आपदे काम वाल चलिए। गाय तने ना मैं गल कह लगे माइंड नहीं करना, क्योंकि ना लफज मैं थोड़ा दिहाड़ जाता वा, तो रमजान का माशाल्लाह दूसरा अरशा वा, ठीक हो गया। जे तुम मेरा मजाक उठाया ना तो मैं तेरे नाल नाराज हो जाना, क्योंकि कोई ऐसी ऐसी गल होंगी जबान से लफज नहीं चढ़ता। तो माशाल्लाह अज रमजान मुबारक का दूसरा अरशा वा, ठीक हो गया। पहला तीसरा अरशा भी रखने की रोजे रखने की तभी कहता फरमाया भी। चलो हूं ना अपना अपना काम कर लिया। गाइस मैं ना आमना कल मंगी हेल्प, आमना मेरी थोड़ी जी हेल्प कर दे। आमना कहती नहीं आप ही, मेरे को खुद टाइम नहीं, मैं आदि करनी है पढ़ाई। तो मैं क्या ओके हो गया हूँ, मैं क्या हूँ मैं कली हैगी हाँ, तो मैं फिर खुद ही सफाइयाँ कर ला, तो तुम मेरी हेल्प कर दो, मेरी सपोर्ट कर दो, ठीक है ना? आ हाथ बने थोड़े अगे, हुण मैं दसो तुहाडे पैर फड़ा या दाढ़ी फड़ा, यही वजह तुसीं मैं सपोर्ट करोगे? ये नहीं कहते कि तुसीं मैं सपोर्ट नहीं कर रहे, माशाल्लाह माशाल्लाह बहुत सपोर्ट कर रहे हो, पर तुसीं मैंने इन्ना ज्यादा सपोर्ट करो कि मैं जल्दी जल्दी कामयाब हो जाए, ठीक हो गया। मैं तुहानूं उहदे पाथियां दी मिसाल दित्ती सी कि आपां उहनां नूं आसरा दांगे ते उह वी इक दूसरे दे सपोर्ट उहनां दोगे, ते तुसीं मैनूं हां सपोर्ट देवो ताकि मैं ना छेती छेती कामयाब हो जा। ते मैं अज कल्ली ते मैं अल्लाह कोल दुआ कीती, अल्लाह कोई आए मेरी थोड़ी जी हैल्प कर दे काम करन च। ਹੁਣ ਤੁਹਾਨੂੰ ਪਤਾ ਗਰਮੀਆਂ ਆ ਗਿਆ ਵਾ ਤੇ ਏਸੀ ਤੇ ਹਲੇ ਚਲਾਉਣਾ ਨਹੀਂ, ਮੰਮਾ ਕਹਿੰਦੀ ਬਿੱਲ ਤੇਰਾ ਪਿਓ ਤਾਰੂ। ਮੈਂ ਕਿਹਾ ਚਲੋ ਠੀਕ ਹੋ ਗਿਆ, ਆਪਾਂ ਏਸੀ ਨਹੀਂ ਚਲਾਉਂਦੇ, ਪੱਖੇ ਨਾਲ ਹੀ ਆਪਾਂ ਚਲਾਈ ਰੱਖਦੇ ਆ। ਹਾਂਜੀ ਤੇ ਮੰਮਾ ਕਹਿੰਦੀ ਤੇਰਾ ਅੱਬੂ ਕਿਹੜਾ ਪੈਸੇ ਕਰਦਾ ਜਿਹੜਾ ਆਪਾਂ ਬਿੱਲ ਦੇ ਦਾਂਗੇ। ਮੈਂ ਤੇ ਹੈਰਾਨ ਹੋ ਗਈ, ਮੈਂ ਕਿਹਾ ਯਾਲਾ ਸਾਨੂੰ ਮਾਫ ਕਰੀ, ਸਾਡਾ ਪਿਓ ਪ੍ਰਦੇਸ਼ ਚ ਬਹਿ ਬਹਿ ਕੇ ਬੁੱਢਾ ਹੋ ਗਿਆ ਕਮਾ ਕਮਾ ਕੇ, ਤੇ ਇਹ ਨਾ ਸਾਡੀ ਮਾਂ, ਇਹ ਸਾਰਿਆਂ ਦੀ ਮਾਵਾਂ ਇਦਾਂ ਕਹਿੰਦੀਆਂ ਤੁਹਾਡੇ ਪਿਓ ਦਾ ਇੱਥੇ ਬੈਂਕ ਖੁੱਲਿਆ ਤੁਹਾਨੂੰ ਮੈਂ ਆਹ ਦੇ ਦਾ ਕੋਈ ਬਾਲ 10 ਰੁਪਏ ਕਿਉਂ ਮੰਗ ਲਵੇ, ਠੀਕ ਆ? ਮੈਂ ਹੈਰਾਨ ਹੋ ਗਈ, ਮੈਂ ਕਿਹਾ ਹਾਏ ਅੱਲਾ, ਹਰ ਮਹੀਨੇ ਬਾਅਦ ਤੇ ਤਨਖਾਹ ਅੱਬੂ ਦੀ ਆਉਂਦੀ ਆ ਤੇ ਹਲੇ ਵੀ ਕਹਿੰਦੇ ਆ ਕਿ ਪੈਸੇ ਹੀ ਨਹੀਂ ਆਏ, ਪੈਸੇ ਹੀ ਨਹੀਂ ਆਏ। ਤੇ ਮੈਂ ਕਿਹਾ ਹੁਣ ਮੈਂ ਕਿਹਾ ਕੀ ਕਰਾਂ ਕਿ ਇਹਨਾਂ ਕੋਲ ਇੰਨੇ ਪੈਸੇ ਹੋਣ, ਤੇ ਇਹਨਾਂ ਨੂੰ ਕਹਿੰਦੇ ਪੈਸੇ ਨਹੀਂ ਹੈ। ਅੱਛਾ ਖੈਰ ਅੱਲਾ ਹੋਰ ਪੈਸੇ ਦੇ ਇਹਨਾਂ ਨੂੰ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਹਾਂ ਹੁਣ ਸਾਡੇ ਕੋਲ ਪੈਸੇ ਹੈਗੇ ਆ, ਤੇ ਹੁਣ ਨਾ ਆਪਾਂ ਜਲਦੀ ਜਲਦੀ ਕੰਮ ਕਰ ਲਈਏ। ਅੱਛਾ ਤੁਸੀਂ ਮੇਰੀ ਇੱਕ ਚੀਜ਼ ਨੇ ਚੈੱਕ ਕੀਤੀ, ਮੈਂ ਲਿਆ ਨਿਊ ਸਟੋਲਰ ਤੇ ਨਿਊ ਸੂਟ ਸਵਾਇਆ। ਮੈਂ ਕਿਹਾ ਹੁਣ ਮੈਂ ਕੋਈ ਆਮ ਥੋੜੀ ਹਾਂ, ਮੈਂ ਤੇ ਹੁਣ ਹੈਗੀ ਹਾਂ ਯੂਟਿਊਬਰ, ਯੂਟਿਊਬਰ ਆ ਤੇ ਕੋਈ ਕੱਪੜੇ ਵਗੈਰਾ ਤੇ VIP ਹੋਣਾ ਚਾਹੀਦਾ। ਸਟੋਲਰ ਲਿਆ ਵੇਖੋ, ਠੀਕ ਹੈ ਇੱਕ ਹੋਰ ਲਿਆ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਕਿਹਾ ਲੈ ਇੱਕ ਸ਼ਾਦੀਆ ਚੀਜ਼ ਲੈ, ਤੇ ਆਦੇ ਗਾਈਜ਼ ਵਿਵਰਾਂ ਨੂੰ ਸ਼ੇਅਰ ਨਾ ਕਰੇ ਦਿਖਾਏ ਨਾ, ਆ ਰਿਹਾ ਮੇਰਾ ਦੂਸਰਾ ਸਟੋਲਰ। ਅੰਮੀ ਦਾ ਕੱਲ ਮੈਂ 1300 ਰੁਪਏ ਲਵਾਤਾ, 700-700 ਦਾ ਕਹਿੰਦੇ ਸੀ, ਫਿਰ ਬੈਸ ਬੁਸ ਕਰਕੇ ਦੋਨਾਂ ਦਾ ਅਸੀਂ 1300 ਰੁਪਏ ਲਾਤਾ। ਤੇ ਹੁਣ ਨਾ ਆਪਾਂ ਛੇਤੀ ਛੇਤੀ ਕੰਮ ਕਰ ਲਿਆ, ਮੈਂ ਤੇ ਹੋਰ ਹੀ ਕੰਮ ਪਾਈ ਜਾਂਦੀ ਆ। ਅਸਲਾਮ ਅਲੈਕੁਮ। ਵਾਲੇਕੁਮ ਅਸਲਾਮ। ਮਾਮੀ ਕਿੱਥੇ? ਮਾਮੀ ਨਾਨਾ ਅੱਬੂ ਘਰ। ਨਾਨੇ ਅੱਬੂ ਘਰ? ਹਾਂਜੀ। ਉਹ ਨਾ ਕੱਲ ਫਤਾਰੀ ਤੇ ਗਏ ਸੀ ਨਾ ਜੀ, ਉੱਥੇ ਜਿਹੜਾ ਪੈਟਰੋਲ ਪਾਇਆ ਸੀ ਮੋਟਰਸਾਈਕਲ ਦੇ ਵਿੱਚ, ਹਾਂਜੀ, ਬਕਾਇਆ ਮੇਰੇ ਕੋਲ ਰਹਿ ਗਿਆ ਸੀ। 500 ਰੁਪਏ ਦਿੱਤਾ ਸੀ, 400 ਰੁਪਏ ਬਕਾਇਆ ਮੇਰੇ ਕੋਲ ਰਹਿ ਗਿਆ ਸੀ, ਤੇ ਇਹ ਰੱਖ ਲਾ ਤੇ ਮਾਮੀ ਨੂੰ ਦੱਸਦੀ ਆਪ ਨੇ ਖਾ ਜੀ। ਮੈਂ ਐਡੀ ਭੁੱਖੀ ਨੀ, ਮੇਰਾ ਰੋਜ਼ਾ ਵਾ ਵੈਸੇ ਵੀ। ਰੋਜ਼ਾ? ਬਸ ਠੀਕ ਆ, ਦੇ ਦੇਈ ਬਾਅਦ ਚ। ਮੇਰੀ ਪਹਿਲੀ ਤਨਖਾਹ ਆ ਗਈ ਆ ਅੱਜ, ਤੋਂ ਤਿਆਰ ਮੈਨੂੰ ਹੋਰ ਸਪੋਰਟ ਕਰੋ, ਮੇਰੀ ਦੂਸਰੀ ਤਨਖਾਹ ਵੀ ਆ ਜਾ, ਠੀਕ ਆ ਗਿਆ ਨਾ? 400 ਰੁਪਏ ਇਹ ਮੈਨੂੰ ਦਿੱਤੀ ਆ ਆਸਿਫ ਭਾਈ ਨੇ, ਤੁਹਾਡਾ ਬੈਂਕ ਖੁੱਲਿਆ ਜੇ ਮੈਨੂੰ ਆ ਦਿੱਤਾ ਹੀ ਪੈਸੇ। ਨਹੀਂ ਨਹੀਂ ਇਹ ਬਕਾਇਆ ਸੀ ਜਿਹੜਾ ਪੈਟਰੋਲ ਪਾਇਆ ਸੀ, ਇਹ ਤੁਹਾਡੇ ਆਪ ਦੇ ਸੀ। ਤੇ ਸਾਡੇ ਆਪ ਦੇ ਸੀ ਪਾ ਕੇ ਮੈਨੂੰ। ਅੱਛਾ ਵੈਸੇ ਅੱਛਾ ਖੈਰ ਆ, ਹੁਣ ਨਾ ਮੈਂ ਤੁਹਾਡੇ ਨਾਲ ਇੱਕ ਰਿਕਵੈਸਟ ਕਰਨੀ ਆ। ਦੱਸੋ ਜੀ। ਮੈਨੂੰ ਕੰਮ ਕਰਾ ਦਿਓ। ਚਲੋ ਕੋਈ ਨਹੀਂ, ਸਾਡੀ ਭੈਣ ਕਰਾ ਦਿੰਦੇ ਕੰਮ। ਹਾਂਜੀ ਗਾਇਸ, ਇਹ ਨਾ ਮੇਰੀ ਫੁੱਫੋ ਦਾ ਹੈਗਾ, ਹੈ ਇਹ ਪਾ ਕੱਪੜੇ ਵਗੈਰਾ ਇਹ ਕੁੰਜਣਾ, ਬਸ ਇਹ ਹੈਗਾ ਮੇਰੀ ਫੁੱਫੋ ਦਾ ਬੇਟਾ, ਤੇ ਇਹਨੂੰ ਮੈਂ ਕਿਹਾ ਤੂੰ ਵੀ YouTube ਦਾ ਚੈਨਲ ਬਣਾ,
ਤੇ ਕਹਿੰਦਾ ਚੱਲ ਠੀਕ ਆ ਤੇ ਤੁਸੀਂ ਮੈਂ ਜਿਹੜੇ ਦਿਨ ਬਣਾਇਆ ਨਾ ਤੁਹਾਨੂੰ ਨਾ ਮੈਂ ਲਿੰਕ ਹਾਂਜੀ ਮੈਂ ਲਈ ਆਸਮ ਦੀ ਹੈਲਪ ਮੈਂ ਕਿਹਾ ਹੁਣ ਨਾ ਸ਼ਾਜ਼ੀਆ ਗੱਲਾਂ ਨੂੰ ਪਿਛਾ ਕਰ ਤੇ ਛੇਤੀ ਛੇਤੀ ਤੁਹਾਨੂੰ ਖਪਾਣਾ ਜਿੰਨੀ ਦੇ ਫੋਕ ਖੁਦ ਨਾ ਗਏ ਬਸ ਚਾ ਹੁਣ ਨਾ ਆਪਦੇ ਘਰ ਚੱਲ ਜਾ ਹੁਣ ਮੈਂ ਬੜੀ ਥੱਕ ਗਈ ਆ ਬਸ ਅੱਛਾ ਹੁਣ ਨਾ ਛੇਤੀ ਛੇਤੀ ਕੰਮ ਕਰੀ ਵੈਸੇ ਪੁੱਪਾ ਮੇਰੀ ਬਹੁਤ ਹੀ ਅੱਛੀ ਆ ਉਹ ਇਦਾਂ ਦੀਆਂ ਗੱਲਾਂ ਤੇ ਨਹੀਂ ਕਰਦੀ ਆ ਦੇਖ ਮੰਮਾ ਦੀਆਂ ਚਾਦਰਾਂ ਕਿੱਦਾਂ ਲੈ ਕੇ ਰੱਖ ਦਿੰਦੀਆਂ ਵਾ ਤੋਬਾ ਖਲਾਰਾ ਬਹੁਤ ਪਾਉਂਦੀਆਂ ਕੁੜੀਆਂ ਇੱਕ ਮੈਂ ਕੁੰਜਰਾਂ ਸਾਰੇ ਮੈਂ ਕਿਹਾ ਹੁਣ ਮੈਨੂੰ ਕੋਈ ਕੰਮ ਵਾਲੀ ਲੱਭ ਦਿਓ ਜਿਹੜੀ ਮੇਰੇ ਨਾਲ ਵਿਚਾਰੀ ਕੁਛ ਕਰਾ ਤਾ ਕਰੇ ਅੰਮੀ ਕਹਿੰਦੀ ਤੂੰ ਥੋੜੀ ਆ ਮੈਂ ਰੋਣ ਲੱਗ ਪਈ ਮੈਂ ਕਿਹਾ ਮੇਰੇ ਤੇ ਕੋਈ ਇੱਜ਼ਤ ਹੀ ਨਹੀਂ ਹੈ ਹਾਂ ਹਾਏ ਹਾਂਜੀ ਗਾਇਸ ਹੁਣ ਨਾ ਆਪਾਂ ਚਲੇ ਆ ਬੈਠਕ ਚ ਕੋਈ ਮੈਂ ਕਿਹਾ ਆਉਂਦਾ ਹੁਣ ਆਪਾਂ ਸਫਾਈ ਵਗੈਰਾ ਕਰੀਏ ਆ ਸਫਾ ਹੁਣ ਇਹਦੇ ਘਰ ਦਾ ਜਾ ਕੇ ਬੈਠਕ ਚ ਹਾਲ ਚਾਲ ਪੁੱਛਾਂਗੇ ਮੈਨੂੰ ਹੁਣ ਇੰਨੀ ਹੈਰਾਨ ਗਈ ਮੈਂ ਕਿਹਾ ਪਹਿਲੇ ਲੋਕੀ ਹਾਲ ਚਾਲ ਪੁੱਛਦਾ ਬਾਅਦ ਚ ਕੋਈ ਕੰਮ ਵਗੈਰਾ ਕਰਵਾਉਂਦਾ ਮੈਂ ਪਹਿਲੇ ਕੰਮ ਕਰਾਓ ਕੇ ਹੁਣ ਹਾਲ ਚਾਲ ਪੁੱਛਾਂਗੇ ਤੇ ਹੁਣ ਬੈਠਕ ਚ ਚੱਲ ਕੇ ਹਾਲ ਚਾਲ ਪੁੱਛਦੇ ਇਹਨਾਂ ਦਾ ਹਾਂਜੀ ਤੇ ਹੁਣ ਤੁਹਾਡਾ ਘਰ ਬਾਰ ਕਿੱਦਾਂ ਵਾ ਕਾਰੋਬਾਰ ਤਾਂ ਨਹੀਂ ਹੈ ਅਜੇ ਤੇ ਤਾਂ ਪੜ੍ਹਾਈ ਕਰ ਰਹੇ ਹਾਂ ਮਾਸ਼ਾਅੱਲਾ ਕਿੰਨੀ ਕਲਾਸ ਚ ਆ 9th ਕਲਾਸ ਮਾਸ਼ਾਅੱਲਾ ਅੱਲਾ ਮੈਂ ਤੁਹਾਨੂੰ ਕਾਮਯਾਬ ਕਰੇ ਪੇਪਰ ਹੋ ਗਏ ਹਾਂਜੀ ਪੇਪਰ ਹੋ ਗਏ 8th ਦੇ ਪੇਪਰ ਹੋ ਗਏ ਹੁਣ 9th ਚ ਹੋ ਗਏ ਸਹੀ ਤੇ 26 ਤਰੀਕ ਨੂੰ ਰਿਜ਼ਲਟ ਚਲੋ ਵੇਖੋ ਹੁਣ ਤੁਸੀਂ ਕੀ ਕਰਕੇ ਆਉਂਦੇ ਹੋ ਅੱਛਾ ਫੁੱਫਾ ਠੀਕ ਆ ਹਾਂਜੀ ਠੀਕ ਹੈ ਕਾਰੋਬਾਰ ਸਾਰਾ ਠੀਕ ਆ ਸਾਰਾ ਠੀਕ ਇੱਕ ਗੱਲ ਕਾ ਹਾਂਜੀ ਜਿੱਦਾਂ ਤੁਸੀਂ ਕਿਹਾ ਨਾ ਕੋਈ ਕਾਰੋਬਾਰ ਨਹੀਂ ਹੈ ਮੈਂ ਤੁਹਾਨੂੰ ਇਹ ਕਿਹਾ ਸੀ ਕਿ ਕਾਰੋਬਾਰ ਸਭ ਠੀਕ ਆ ਤੁਸੀਂ ਕਿਹਾ ਕੋਈ ਕਾਰੋਬਾਰ ਨਹੀਂ ਹੈ ਨਹੀਂ ਅੱਜ ਤੇ ਤਾਂ ਪੜ੍ਹਾਈ ਕਰ ਰਹੇ ਨਾ ਫਿਰ ਬਾਅਦ ਚ ਕਾਰੋਬਾਰ ਮੈਟ੍ਰਿਕ ਕਰਕੇ ਫਿਰ ਕਾਰੋਬਾਰ ਦਾ ਸੋਚ ਤੁਸੀਂ ਕਾਰੋਬਾਰ ਪਤਾ ਕੀ ਕਰਿਓ ਹਾਂਜੀ ਆ ਕੋਈ ਬੈਂਕਾ ਬੁੰਕਾ ਚ ਨਹੀਂ ਹੈ YouTube ਦਾ ਚੈਨਲ ਬਣਾ ਲਿਓ ਚਲੋ ਠੀਕ ਹੋ ਹਾਂ ਅੱਲਾਹ ਤਾਲਾ ਤੁਹਾਨੂੰ ਕਾਮਯਾਬ ਕਰੇ ਆਮੀਨ ਤੁਸੀਂ ਹੁਣ ਮੈਂ ਸਪੋਰਟ ਕਰ ਦੋ ਜਿਹੜਾ ਫਿਰ ਮੈਂ ਤੁਹਾਡੇ ਨਾਲ ਹੋ ਗਈ ਨਾ ਨਾਰਾਜ਼ ਜਿਹੜਾ ਜਿਹੜਾ ਮੈਨੂੰ ਲਾਈਕ ਸਬਸਕ੍ਰਾਈਬ ਨਹੀਂ ਕਰਦਾ ਮੈਂ ਕਿਸੇ ਦੇ ਉਹਦੇ ਕੋਲ ਆ ਜਾਣਾ ਤੇ ਮੈਨੂੰ ਕਹਿੰਦਾ ਛੇਤੀ ਬਟਨ ਨੱਪ ਨਾ ਮੈਂ ਫਿਰ ਆਪਦੇ ਹੱਥ ਨਾਲ ਅੰਗੂਠਾ ਲਵਾ ਕੇ ਨਾ ਇਹ ਮੈਂ ਤੁਹਾਨੂੰ ਦੱਸਦਾ ਚਲੋ ਕੰਮ ਕਰ ਲਈਏ ਆਸਫ ਭਾਈ ਦਾ ਹਾਲ ਚਾਲ ਪੁੱਛ ਲਿਆ ਵਾ ਚਲੋ ਜੀ ਇੱਧਰ ਕੋਕ ਸ਼ੌਕ ਪੀ ਰਹੀਆਂ ਤੇ ਇੱਧਰ ਕੋਈ ਬਿਰਿਆਨੀ ਵਗੈਰਾ ਆਈ ਸੀਗੀ ਤੇ ਚਲੋ ਭਾਈ ਆਸਫ ਤੁਸੀਂ ਚਾਦਰ ਸਹੀ ਕਰੋ ਤੇ ਮੈਂ ਬਰਤਨ ਰੱਖ ਕੇ ਆਈ ਚਲੋ ਚਲੋ ਇਹਦਾ ਤੱਕੀ ਇੱਥੇ ਰੱਖੋ ਰੱਖ ਦੋ ਕੰਮ ਨਿਬੇੜੀਏ ਛੇਤੀ ਛੇਤੀ ਓ ਯਾਲਾ ਤੇਰਾ ਲੱਖ ਲੱਖ ਸ਼ੁਕਰ ਆ ਮੈਂ ਤੇਰਾ ਸ਼ੁਕਰੀਆ ਅਦਾ ਨਹੀਂ ਕੀਤਾ ਬੜਾ ਤੇਰਾ ਲੱਖ ਲੱਖ ਸ਼ੁਕਰ ਆ ਕਿ ਤੁਸੀਂ ਕਿਸੇ ਨੂੰ ਭੇਜਿਆ ਮੇਰੀ ਮਦਦ ਵਾਸਤੇ ਆ ਬੈਠਕ ਤੇ ਵੀ ਰੰਗ ਰੁੰਗ ਕਰਵਾਉਣਾ ਵਾ ਹਲੇ ਸਹੀ ਆ ਨਾ ਆ ਵੇਖੋ ਕੰਧਾਂ ਹਲੇ ਉਵੇਂ ਪਈਆਂ ਹਲੇ ਲਗੜ ਰਗੜਾਈ ਨਾ ਸਹੀ ਨਹੀਂ ਹੋਈ ਹਲੇ ਕਰਵਾਉਣੀ ਆ ਰਗੜਾਈ ਵੀ ਸਹੀ ਆ ਤੇ ਰੰਗ ਰੁੰਗ ਕਰਾਵਾਂਗੇ ਕੋਈ ਫਿਰ ਆਸਤਾ ਆਸਤਾ ਸੋਫੇ ਵਗੈਰਾ ਹਰ ਸ਼ੈ ਲਿਆ ਕੇ ਰੱਖਾਂਗੇ ਕੋਈ ਗਿਫਟ ਗੁਫਟ ਤੁਸੀਂ ਵੀ ਕਰ ਦਿਓ ਠੀਕ ਹੋ ਗਿਆ ਜਿਹੜਾ ਬੈਠਕ ਚ ਮੈਂ ਰੱਖ ਲਾਂ ਮੈਂ ਕਹਾਂ ਆ ਜਿਹੜੇ ਮੇਰੇ ਵੀਵਰ ਮੇਰੇ ਭੈਣ ਭਾਈ ਮੈਨੂੰ ਲਾਈਕ ਕਰਦੇ ਆ ਨਾ ਉਹਨਾਂ ਦੀ ਨਿਸ਼ਾਨੀ ਦਿੱਤੀ ਤੇ ਸ਼ਾਦਿਆ ਬੈਠਕ ਚ ਲਾ ਲਾ ਅੱਛਾ ਤੇ ਹੁਣ ਨਾ ਮੈਂ ਦੂਸਰਾ ਕੰਮ ਕਰ ਲਾਂ ਕੀ ਝਾੜੂ ਮਾਰਨਾ ਹੋ ਤੇ ਆਪ ਤੇ ਸਾਰੇ ਹੀ ਹੋ ਗਿਆ ਮੈਂ ਝਾੜੂ ਲੈ ਕੇ ਆਉਂਦੀ ਆ ਤੇ ਮੈਂ ਚੱਲਦਾ ਵਾਂ ਹੁਣ ਮੈਂ ਆਪਦੀ ਮੰਮਾ ਦਵਾਈ ਲੈ ਕੇ ਆਣੀ ਆ ਉਹਦੀ ਤਬੀਅਤ ਨਹੀਂ ਠੀਕ ਤੁਸੀਂ ਮੈਨੂੰ ਕਿਹਾ ਸੀ ਠੀਕ ਆ ਚਲੋ ਚਲ ਤੁਸੀਂ ਜਾ ਸਕਦੇ ਤੁਸੀਂ ਮੇਰੀ ਬੜੀ ਹੈਲਪ ਕੀਤੀ ਚੱਲਾਂ ਮੈਂ ਫੋਨ ਤੰਦਰੁਸਤੀ ਦੇ ਤੇ ਮੇਰੀ ਨਾ ਕੰਨ ਖੋਲ ਕੇ ਗੱਲ ਸੁਣ ਲਓ ਇੱਥੇ ਤਰੀਕੇ ਨਾਲ ਜਿਹੜੀ ਅਫਤਾਰੀ ਤੁਸੀਂ ਇੱਥੇ ਆ ਕੇ ਕਰਨੀ ਆ ਠੀਕ ਹੋ ਗਿਆ ਹਾਂਜੀ ਚਲ ਠੀਕ ਆ ਲਾ ਫਿਰ ਖੁਦਾ ਖੁਦਾ ਫਿਰ ਭਾਈ ਬੋਡੀ ਭਾਈ ਨੇ ਮੇਰੇ ਨਾਲ ਮੈਂ ਹੈਲਪ ਵਗੈਰਾ ਕਰਵਾਈ ਹੁਣ ਦੂਸਰਾ ਕੰਮ ਤੇ ਮੈਂ ਖੁਦ ਹੀ ਕਰ ਲੈਣਾ ਕਿਉਂਕਿ ਭਾਈ ਦਾ ਰੋਜ਼ਾ ਸੀਗਾ ਤੇ ਕੋਈ ਚੀਜ਼ ਵਗੈਰਾ ਤੇ ਆਪਾਂ ਪੁੱਛ ਨਹੀਂ ਸਕਦੇ ਸੀਗੇ ਹਾਂਜੀ ਗਾਇਸ ਆਪਾਂ ਲਗਾ ਰਹੇ ਆ ਝਾੜੂ ਝਾੜੂ ਆਪਣਾ ਲੱਗ ਗਿਆ ਵਾ ਠੀਕ ਹੋ ਗਿਆ ਤੇ ਹੁਣ ਕਰਦੇ ਆ ਵੀਡੀਓ ਦਾ ਐਂਡ